दिता है। इस मौके चंडीगढ़ दी हरनाज कौर ने मिस यूनिवर्स का खिताब हासिल किया है, जिसकी चर्चावां विश्व चल रही ने। इस दौरान उन्होंने पिंड च खुशी का माहौल बनिया होया है, जो कि गुरदासपुर के पिंड कोहाली दी रहन वाली संधु परिवार की धी हरनाज संधु ने अज विश्व भर च अपना अपने परिवार ते इलाके दा नाम रोशन किया है, जिथे पिंड च हरनाज दे जद्दी घर रह रहे उसके ताई परिवार इस मौके ते अपने विचार उन्होंने जनतक किए ने ते कहा उन्हें कदे सोचा नहीं सी कि उन्हां दे परिवार चो कोई इस मुकाम ते होवेगा जो उन्हां दी धी ने मुकाम हासिल किया है। देखो मैडम आप तो साइड। सर फीलिंग ते तुहानूं पता जिहड़ी खुशी दी फीलिंग हुंदी आ ओह हमेशा अथरों दे विच ही निकलदी आ, और अथरों जिहड़े सी मेरी अखां चों इन्ने ज़्यादा निकल रहे सी ना कि जिद्दां बरसाती हो रही है। मैं मास्क पाया सी, मेरा सारा मास्क वैट हो गया, और वाहिगुरू नूं थैंक यू भी कर रही सीगी नाल कि परमात्मा तेरा शुक्रिया शुक्रिया। और समझ ही नहीं सी आ रही मैनूं, बेटे ने स्पैशली इंस्ट्रक्शन दित्ती कि मम्मा ध्यान नाल आयो, और क्योंकि 15 मिनट दी ड्राइव है आराम नाल आयो। लेकिन मैनूं मतलब 2-3 वारी तो मैं मतलब मैनूं समझ ही नहीं सी आ रहा कि मैं कित्थे जा रही हाँ, इन्नी ज़्यादा खुशी मेरे लिए, और वाहिगुरु का शुक्रिया करदे हां, समझ नहीं कुछ नहीं आ रहा। हरनाज नाल फिर थोड़ी गल खत्म होई जी, किन्ने समय बाद हरनाज ने थोड़े नाल गल कीती ते थोड़ी आपस च फिर की गल बात होई? सर साडी थोड़ी देर पहला ही गल हुई है, उन्हें वीडियो कॉल कीती सीगी मैनूं, और थोड़ी जी देर ही गल हुई है, और उस तो बाद जल्दी उन्हें कहता कि मम्मा मीडिया के नाल कुछ चीज़ा तुहानू पता कॉन्फिडेंशियल रखनिया होंगे कई चीज़ा, तो क्योंकि यूनिवर्स टीम हुण हैंडल कर रही है, यूनिवर्स टीम हैंडल कर रही है, तो जिदा जिदा वो गाइड करेंगे वो अकॉर्डिंगली। बाकी देखो उन्हें यही कहा कि मम्मा आई मेड यू प्राउड, क्योंकि वो जान तो पहला मेरी अखा चखा पा के बोले से मेरे वाल देख मम्मा, देख मेरे वाल, मेरी आईज वाल देख, एंड मैं मम्मा तेन प्राउड करांगी। ਤੋ ਤੁਹਾਨੂੰ ਉਦਾਂ ਹੀ ਭਰੋਸਾ ਹੋ ਗਿਆ ਸੀਗਾ ਕਿ ਜਿੱਤ ਜਾਣਗੇ, ਜਿਹੜਾ ਕੰਫੀਡੈਂਸ ਉਹਨਾਂ ਦੀਆਂ ਤੁਸੀਂ ਅੱਖਾਂ 'ਚ ਦੇਖ ਰਹੇ ਸੀਗੇ? ਸਰ ਮੈਨੂੰ ਇੰਨਾ ਸੀਗਾ ਕਿ ਕੁਛ ਨਾ ਕੁਛ ਪੋਜੀਸ਼ਨ ਜ਼ਰੂਰ ਹਾਸਲ ਕਰਕੇ, ਕਿ ਵੱਡੀ ਪੋਜੀਸ਼ਨ ਲੈ ਕੇ ਆਏਗੀ ਹੈ, ਜੇ ਨਹੀਂ ਨਹੀਂ ਵਰਡ ਤਾਂ ਸਰ ਖੈਰ ਨੈਗੇਟਿਵਿਟੀ ਤਾਂ ਅਸੀਂ ਲੈ ਨਹੀਂ ਸੀ ਰਹੇ, ਅਤੇ ਪੋਜ਼ਿਟਿਵ ਹੀ ਸੋਚ ਰਹੇ ਸੀਗੇ। ਤੁਸੀਂ ਮੈਮ ਫੈਮਿਲੀ ਬਾਰੇ ਦੱਸੋ, ਤੁਸੀਂ ਆਪਣੇ ਬਾਰੇ ਦੱਸੋ, ਤੁਸੀਂ ਕੀ ਕਰਦੇ ਹੋ, ਤੁਹਾਡੇ ਹਸਬੈਂਡ ਬਾਰੇ ਵੀ ਦੱਸੋ, ਹਰਨਾਜ ਕੌਰ ਬਾਰੇ ਵੀ ਜਾਣਾਂਗੇ, ਪਹਿਲਾਂ ਤੁਸੀਂ ਆਪਣੇ ਸਾਰਿਆਂ ਬਾਰੇ ਕੈਮਰਿਆਂ ਕੰਨੀ ਦੇਖ ਕੇ ਜੀ। ਸਰ ਮੇਰੇ ਇਨਲੋਸ ਤਾਂ ਪਿੰਡ 'ਚ ਆ, ਔਰ ਮੇਰੇ ਖੁਦ ਦੀ ਫੈਮਿਲੀ ਜਿਹੜੀ ਉਹ ਚੰਡੀਗੜ੍ਹ ਹੀ ਰਹਿੰਦੀ, ਪੇਰੈਂਟਸ ਮੇਰੇ ਜੀ, ਔਰ ਅਸੀਂ ਅਸੀਂ UK ਚਲੇ ਗਏ ਸੀ ਵਿੱਚ, ਉਸ ਤੋਂ ਬਾਅਦ ਅਸੀਂ ਆਣ ਕੇ ਇੱਥੇ ਹੀ ਸੈਟਲ ਹੋਏ ਹਾਂ ਚੰਡੀਗੜ੍ਹ 'ਚ, ਔਰ ਹੁਣ ਕਰਨ ਲਈ ਅਸੀਂ ਖਰੜ 'ਚ ਹੀ ਰਹਿ ਰਹੇ ਹਾਂ, ਔਰ ਪਿਛੋਕੜ ਤਾਂ ਸਾਡਾ ਪਿੰਡ ਤੋਂ ਹੀ ਹੈ, ਕਿਉਂਕਿ ਤੁਹਾਨੂੰ ਪਤਾ ਅਸੀਂ ਸਾਰੇ ਪੰਜਾਬੀ, ਮੇਨ ਸਾਡਾ ਕਿੱਤਾ ਤਾਂ ਫਾਰਮਿੰਗ ਹੀ ਹੈ, ਔਰ ਮੈਂ ਡਾਕਟਰ ਹਾਂ ਬਤੌਰ ਗਾਇਨੀਕੋਲੋਜਿਸਟ ਹੈ ਸੋਹਾਨਾ ਹੋਸਪਿਟਲ, ਸੋਹਾਨਾ ਦੇ ਵਿੱਚ ਜੋਬ ਕਰ ਰਹੀ ਹਾਂ ਐਜ਼ ਏ SMO ਪਲੱਸ ਐਡਮਿਨਿਸਟ੍ਰੇਸ਼ਨ ਲੈਵਲ ਦੀ ਵੀ ਜੋਬ ਕਰ ਰਹੀ ਹਾਂ ਉੱਥੇ ਮੈਂ, ਔਰ ਮੇਰੇ ਹੋਸਪਿਟਲ ਨੂੰ ਵੀ ਮੇਰੇ 'ਤੇ ਬਹੁਤ ਜ਼ਿਆਦਾ ਵਿਸ਼ਵਾਸ ਹੈ, ਉਹਨਾਂ ਦੀਆਂ ਸਭ ਦੀਆਂ ਦੁਆਵਾਂ ਵੱਡਿਆਂ ਤੋਂ ਲੈ ਕੇ ਭਾਈ ਸਾਹਿਬ ਭਾਈ ਦਵਿੰਦਰ ਸਿੰਘ ਜੀ ਦੀਆਂ, ਭਾਈ ਜਸਵੀਰ ਸਿੰਘ ਦੀਆਂ, ਗੁਰਮੀਤ ਸਰ, ਡਾਕਟਰ ਗਗਨ, ਸਭ ਦੀਆਂ ਦੁਆਵਾਂ ਮੇਰੇ ਨਾਲ ਸੀ। ਮੈਮ ਜਦੋਂ ਤੁਸੀਂ ਡਾਕਟਰ ਹੋ ਤਾਂ ਬਚਪਨ 'ਚ ਤੁਸੀਂ ਨਹੀਂ ਕਦੇ ਹਰਨਾਜ਼ ਨੂੰ ਕਿਹਾ ਸੀਗਾ ਕਿ ਜਾਂ ਤੁਸੀਂ ਸੋਚਿਆ ਹੋਵੇ ਕਿ ਬੇਟੀ ਨੂੰ ਵੀ ਡਾਕਟਰ ਹੀ ਬਣਾਉਣਾ ਹੈ, ਉਹਨਾਂ ਦਾ ਇੰਟਰਸਟ ਕਿੱਧਰ ਨੂੰ ਸੀਗਾ ਜੀ ਸਟਾਰਟਿੰਗ ਤੋਂ? ਸਰ ਇਵੇਂ ਤਾਂ ਸਟਾਰਟਿੰਗ 'ਚ ਤਾਂ ਨਹੀਂ ਸੀ, ਮੈਂ ਬੱਚਿਆਂ ਦਾ ਇੰਟਰਸਟ ਦੇਖਿਆ ਜ਼ਿਆਦਾਤਰ 10th ਤੋਂ ਬਾਅਦ, +1 +2 ਤੋਂ ਬਾਅਦ ਹੀ ਪਤਾ ਲੱਗਦਾ ਕਿ ਬੱਚੇ ਦਾ ਇੰਟਰਸਟ ਕੀ ਸੀਗਾ। ਉਹਨਾਂ ਦਾ ਕੋਈ ਬੇਟੇ ਦਾ ਸੀਗਾ ਐਨੀਮੇਸ਼ਨ ਦਾ, ਉਹਨੂੰ ਉੱਧਰ ਹੀ ਉਹਨੂੰ ਜਾਣ ਦਿੱਤਾ,
और बेटी ने पहला लॉ का सोचा सी, उस तो बाद उन्हें बी ए आई टी इनफॉर्मेशन टेक्नोलॉजी के लिए, और मैं उन्होंने असी तो सपोर्ट ही किया उन्होंने, मैं उन्होंने बिल्कुल ये नहीं फोर्स किया कि नहीं तुम ये बनो या वो बनो, जो ही उन्होंने दिल से जिद उन्होंने पूरा कॉन्फिडेंस और 100% दे सकती सी, मैं तो सपोर्ट ही की उन्होंने। मैम एक चीज़ देखी आती कि जेडे क्योंकि तुम जानते हो पिंड तो आए थे शहर सैटल होए, ਜਦੋਂ ਕੋਈ ਪਿੰਡੋਂ ਆਉਂਦਾ ਸ਼ਹਿਰ ਦੇ ਵਿੱਚ, ਖਾਸ ਤੌਰ 'ਤੇ ਚੰਡੀਗੜ੍ਹ ਮੋਹਾਲੀ 'ਚ ਦੇਖਿਆ ਜਾਂਦਾ ਕਿ ਜਿਹੜੇ ਉੱਥੋਂ ਦੇ ਲੋਕਲ ਹੁੰਦੇ ਆ ਉਹ ਨਜ਼ਰਅੰਦਾਜ਼ ਕਰਦੇ ਨੇ ਕਿਤੇ ਨਾ ਕਿਤੇ, ਇਹ ਮੰਨਦੇ ਨੇ ਕਿ ਇਹ ਪਿੰਡੋਂ ਆਏ ਨੇ ਕੀ ਕਰ ਲੈਣਗੇ। ਸੋ ਇੱਕ ਪਿੰਡ ਦਾ ਬੈਕਗਰਾਊਂਡ ਸੀ, ਉੱਤੋਂ ਜੱਟਾਂ ਦੀ ਫੈਮਿਲੀ ਦੇ ਵਿੱਚ ਬੋਰਨ ਐਂਡ ਬਰੋਟਅਪ ਸੀਗੇ, ਅਤੇ ਅੱਜ ਐਡਾ ਵੱਡਾ ਨਾਮ ਜਿਹੜਾ ਪਾਇਆ ਹੈਗਾ, ਅਤੇ ਕੀ ਲੱਗਦਾ ਵੀ ਪਿੰਡਾਂ ਵਾਲਿਆਂ ਲਈ ਵੀ ਕਿਤੇ ਨਾ ਕਿਤੇ ਮਾਣ ਦੀ ਗੱਲ ਹੈ? ਸਰ ਬਿਲਕੁਲ, ਕਿਉਂਕਿ ਸਾਡਾ ਜਿਹੜੇ ਦੇਖੋ 1-2-3 ਤੋਂ ਹੀ ਗਿਣਤੀ ਸ਼ੁਰੂ ਹੁੰਦੀ ਹੈ, ਫਿਰ ਹੀ ਉਹ ਸੌਵਾਂ 'ਚ ਹਜ਼ਾਰਾਂ 'ਚ ਅਤੇ ਲੱਖਾਂ 'ਚ ਬਣਦੀ ਹੈ, ਅਤੇ ਇੱਕ ਪਿੰਡ ਤੋਂ ਹੀ ਸ਼ੁਰੂਆਤ ਹੁੰਦੀ ਹੈ। ਪਿੰਡ 'ਚ ਪਰਿਵਾਰ ਜਿਹੜੇ ਨੇ ਉਹ ਇੱਕ ਦੂਜੇ ਨਾਲ ਬਹੁਤ ਪਿਆਰ ਨਾਲ ਰਹਿੰਦੇ ਨੇ, ਪਿੰਡ ਤੋਂ ਬਾਅਦ ਸ਼ਹਿਰ ਬਣਦੇ ਨੇ, ਸ਼ਹਿਰਾਂ ਤੋਂ ਬਾਅਦ ਫਿਰ ਵੱਡੇ ਸ਼ਹਿਰ, ਫਿਰ ਕੋਸਮੋਪੋਲੀਟਨ ਜਿਹੜੇ ਹੁੰਦੇ ਨੇ ਉਹ, ਔਰ ਉਸ ਤੋਂ ਬਾਅਦ ਫਿਰ ਦੇਸ਼ ਬਣਦਾ ਹੈ। ਇੱਦਾਂ ਹੀ ਸਭ ਜੁੜੇ ਹੋਏ ਆ, ਪਿੰਡਾਂ ਵਾਲੇ ਕਿਸੇ ਤੋਂ ਘੱਟ ਨਹੀਂ ਆ, ਬਹੁਤ ਸਾਰੇ ਲੋਕ ਪਿੰਡਾਂ 'ਚੋਂ ਉੱਠ ਕੇ ਇੱਕ ਅਨਪੜ੍ਹ ਫੈਮਿਲੀ 'ਚੋਂ, ਪਿੰਡਾਂ ਦੇ ਸਕੂਲ ਪ੍ਰਾਇਮਰੀ 'ਚ ਸਕੂਲਾਂ 'ਚੋਂ ਪੜ੍ਹ ਕੇ ਸਰਕਾਰੀ ਸਕੂਲਾਂ 'ਚੋਂ ਇਸ ਮੁਕਾਮ 'ਤੇ ਕਈਆਂ ਨੇ ਹਾਸਲ ਕੀਤੀ। ਜੇ ਜਿੱਦਾਂ ਮੇਰੇ ਹਸਬੈਂਡ ਨੇ ਦੱਸਿਆ ਕਿ ਜੇ ਨਾਮ ਲਈਏ ਤਾਂ ਅਸੀਂ ਉਹ ਗਿਣਤੀ ਨਹੀਂ ਪੂਰੀ ਕਰ ਸਕਦੇ। ਅਤੇ ਮੈਮ ਇੱਕ ਜਿਵੇਂ ਪਤਾ ਲੱਗਿਆ ਸੀ ਕਿ ਪਹਿਲਾਂ ਉਹ ਜਦੋਂ ਪੜ੍ਹਾਈ ਵੇਲੇ ਉਹਨਾਂ ਦਾ ਸੁਪਨਾ ਸੀ ਜੱਜ ਬਣਨਾ ਚਾਹੁੰਦੇ ਸੀਗੇ, ਫਿਰ ਉਸ ਚੀਜ਼ ਤੋਂ ਕਿਵੇਂ ਡਾਈਵਰਟ ਹੋਏ ਦੂਜੇ ਪਾਸੇ ਪੇਜ ਐਂਡ ਬਿਊਟੀ ਵੱਲ, ਇੱਧਰ ਕਿਵੇਂ ਰੁਝਾਨ ਪੈ ਗਿਆ? ਸਰ ਉਹਦਾ ਕਾਲਜ ਸੈਕਟਰ 42 'ਚ ਗੌਰਮੈਂਟ ਕਾਲਜ ਹੈ ਜਿਹੜਾ, ਉੱਥੇ ਉਹ ਸੈਕਿੰਡ ਰਨਰ ਅਪ ਰਹੀ ਸੀ, ਉਸ ਤੋਂ ਬਾਅਦ ਹੀ ਉਹ ਅੱਗੇ ਮੋਟੀਵੇਟ ਹੁੰਦੀ ਰਹੀ ਔਰ ਅੱਗੇ ਅੱਗੇ ਵੱਧਦੀ ਰਹੀ। ਬਾਕੀ ਉਹਦੇ ਵਿੱਚ ਉਹਦੇ ਪ੍ਰਿੰਸੀਪਲ ਸਾਹਿਬ ਜਿਹੜੇ ਆ ਉਹਨਾਂ ਦੇ ਜਿਹੜੇ ਟੀਚਰਸ ਨੇ, ਜਿਨ੍ਹਾਂ ਦਾ ਮੈਨੂੰ ਕਈਆਂ ਦਾ ਨਾਮ ਨਹੀਂ ਬਾਏ ਫੇਸ ਪਤਾ ਹੈ, ਮੋਹਿਤ ਸਰ ਨੇ ਇੱਕ, ਉਹਨੂੰ ਸਭ ਦਾ ਬਹੁਤ ਜ਼ਿਆਦਾ ਹੀ, ਟੀਚਰਸ ਨੇ ਔਰ ਪ੍ਰਿੰਸੀਪਲ ਮੈਮ ਨੇ ਉਹਨਾਂ ਨੂੰ ਹਰ ਟਾਈਮ ਨਾ ਬਹੁਤ ਜ਼ਿਆਦਾ ਸਪੋਰਟ ਕੀਤਾ ਕਿ ਤੂੰ ਮਤਲਬ ਅੱਗੇ ਚੱਲ। ਕਦੀ ਵੀ ਉਹਨਾਂ ਨੇ ਇਹ ਨਹੀਂ ਕੀਤਾ ਕਿ ਬੇਟਾ ਆਪ ਤੋਂ ਕਲਾਸਿਸ ਨਹੀਂ ਲਗਾ ਰਹੀ, ਇਹ ਨਹੀਂ ਕਰ ਰਹੇ। ਈਵਨ ਮੋਹਿਤ ਸਰ ਨੇ ਤਾਂ ਇੱਥੋਂ ਤੱਕ ਕਿ ਜਿਹੜੇ ਔਨਲਾਈਨ ਪੇਪਰ ਸੀਗੇ ਉਹਦੇ ਲਈ ਵੀ ਮੈਨੂੰ ਸਪੈਸ਼ਲੀ ਕਾਲ ਕਰਕੇ ਕਿ ਬੱਚੇ ਦਾ ਸਾਲ ਨਾ ਕੋਈ ਵੇਸਟ ਹੋਏ, ਦਿਨ ਨਾ ਵੇਸਟ ਹੋਏ। ਮਤਲਬ ਇੰਨੀ ਜ਼ਿਆਦਾ ਸਪੋਰਟ ਸੈਕਟਰ 42 ਗੌਰਮੈਂਟ ਕਾਲਜ ਤੋਂ ਮਿਲੀ ਹੈ ਨਾ, ਕਿ ਮੈਂ ਉਹਨਾਂ ਦਾ ਤਹਿ ਦਿਲ ਤੋਂ ਸ਼ੁਕਰੀਆ ਕਰਨਾ ਚਾਹੁੰਦੀ ਹਾਂ। ਮੈਮ ਆਮ ਤੌਰ 'ਤੇ ਜਿਵੇਂ ਹੁੰਦਾ ਕਿ ਮਾਂ ਲਈ ਆਪਣੇ ਬੱਚੇ ਹਰ ਮਾਂ ਲਈ ਬਹੁਤ ਖਾਸ ਹੁੰਦੇ ਨੇ, ਪਰ ਤੁਸੀਂ ਹਰਨਾਸ ਦੇ ਵਿੱਚ ਉਹ ਕਿਹੜੀ ਚੀਜ਼ ਬਚਪਨ ਤੋਂ ਖਾਸ ਦੇਖਦੇ ਸੀਗੇ ਜਿਹੜੀ ਤੁਹਾਨੂੰ ਲੱਗਦਾ ਸੀ ਕਿ ਆਮ ਬੱਚਿਆਂ ਨਾਲੋਂ ਹਟ ਕੇ ਆ, ਸ਼ਾਇਦ ਕੋਈ ਨਾ ਕੋਈ ਚੀਜ਼ਾਂ ਖਾਸ ਹੋਣਗੀਆਂ ਜਿਹੜੀਆਂ ਅੱਜ ਇਸ ਮੁਕਾਮ 'ਤੇ ਉਹਨਾਂ ਨੂੰ ਲੈ ਕੇ ਆਈਆਂ? ਹਰਨਾਸ ਜਿੱਦਾਂ ਸ਼ੁਰੂ ਤੋਂ ਹੀ ਜਦੋਂ ਸੀ ਉਹ ਥੋੜ੍ਹੀ ਐਕਟਿਵ ਸਮਾਰਟ ਰਹਿੰਦੀ ਸੀਗੀ, ਔਰ ਇਹ ਇਕੱਲੀ ਲੜਕੀ ਹੈ ਸਾਡੇ ਘਰ 'ਚ, ਫਸਟ ਐਂਡ ਲਾਸਟ ਲੜਕੀ ਹੈ, ਬਟ ਇਹਦੇ 'ਚ ਬਹੁਤ ਡਾਊਨ ਟੂ ਅਰਥ, ਬਹੁਤ ਸੌਫਟ ਸਪੋਕਨ, ਔਰ ਇਹਨੂੰ ਵੈਲ ਮੈਨਰਿਜ਼ਮ ਦੇ ਅਵਾਰਡ ਵੀ ਮਿਲਿਆ ਹੈ, ਅਬਰੋਡ ਵੀ ਜਦੋਂ ਸੀ ਉਦੋਂ ਵੀ ਮਿਲੇ ਆ, ਔਰ ਇਹਦੇ ਸਕੂਲ ਲੈਵਲ 'ਤੇ ਵੀ ਇਹਨੂੰ ਅੱਛਾ ਮਤਲਬ ਸਟੂਡੈਂਟ ਦੇ ਵੀ ਮਿਲੇ ਆ। ਸ਼ਿਵਾਲਿਕ ਪਬਲਿਕ ਸਕੂਲ ਤੋਂ ਹੋ ਰਹੀ ਹੈ, ਉੱਥੇ ਪ੍ਰਿੰਸੀਪਲ ਰਵੀ ਕਿਰਨ ਮੈਮ ਨੇ, ਉਹਨਾਂ ਨੇ ਵੀ ਬੋਲਿਆ ਕਿ ਬਹੁਤ ਡਿਸੈਂਟ ਬੱਚਾ ਹੈ, ਵੈਰੀ ਡਾਊਨ ਟੂ ਅਰਥ ਹੈ, ਬਹੁਤ ਸੌਫਟ ਸਪੋਕਨ ਹੈ। ਇਹ ਚੀਜ਼ਾਂ ਉਹਦੀ ਸ਼ੁਰੂ ਤੋਂ ਜਿਹੜੀਆਂ ਹੁਣ ਤੱਕ ਵੀ ਉਹਦੇ 'ਚ ਹੀ ਆ ਸੇਮ, ਹੁਣ ਤੱਕ ਵੀ ਉਹਨੇ ਆਪਣੀ ਕੋਈ ਵੀ ਬਚਪਨ ਦੀ ਜਿਹੜੀ ਚੀਜ਼ ਹੈ ਉਹਨੂੰ ਨਹੀਂ ਪਿੱਛੇ ਛੱਡੇ, ਹੁਣ ਵੀ ਉਹ ਸੌਫਟ ਸਪੋਕਨ ਹੈ, ਡਾਊਨ ਟੂ ਅਰਥ ਹੈ। ਤੁਹਾਡੇ ਹੱਥ ਦਾ ਬਣਾਇਆ ਕਿਹੜਾ ਕਿਹੜੀ ਕਿਹੜੀ ਚੀਜ਼ਾਂ ਉਹਨੂੰ ਪਸੰਦ? ਵੈਸੇ ਤਾਂ ਉਹ ਗੁੱਡ ਸ਼ੈੱਫ ਆ, ਸ਼ੀ ਇਜ਼ ਆਲਸੋ ਗੁੱਡ ਸ਼ੈੱਫ, ਕਿਉਂਕਿ ਕਰੋਨਾ ਟਾਈਮ 'ਤੇ ਉਹਨੇ ਬਹੁਤ ਚੀਜ਼ਾਂ ਸਿੱਖੀਆਂ ਸਾਨੂੰ। ਈਵਨ ਮੈਂ ਆਪਣੇ ਕੰਮ 'ਚ ਇੰਨਾ ਬਿਜ਼ੀ ਹੁੰਦੀ ਸੀ, ਮੈਨੂੰ ਵੀ ਡਿਨਰ ਕਰਾਉਂਦੀ ਸੀਗੀ, ਔਰ ਮੈਂ ਆਣ ਕੇ ਰਿਲੈਕਸ ਹੁੰਦੀ ਕਿ ਵਾਹ ਅੱਜ ਤਾਂ ਡਿਨਰ ਕੁੱਕ ਕੀਤਾ, ਔਰ ਬਹੁਤ ਯੰਮੀ। ਮੇਰੇ ਹੱਥ ਦਾ ਉਹਨੂੰ ਹਰ ਚੀਜ਼ ਹੀ ਵੈਸੇ ਪਸੰਦ ਹੈ, ਬਿਰਿਆਨੀ ਪਸੰਦ ਹੈ ਉਹਨੂੰ, ਵੈਜ ਬਿਰਿਆਨੀ ਪਲੱਸ ਸਾਗ ਔਰ ਮੱਕੀ ਦੀ ਰੋਟੀ ਜੋ ਫੇਵਰੇਟ ਹੈ ਉਹਦੀ, ਸਭ ਤੋਂ ਬੈਸਟ ਮੱਕੀ ਦੀ ਰੋਟੀ ਵਾਲਾ। ਦੱਸੋ ਤੁਸੀਂ ਕਿਵੇਂ ਉਹਨਾਂ ਨੂੰ ਆਦਤ ਕਿਵੇਂ ਪਈ, ਕਿਵੇਂ ਫੇਵਰੇਟ ਬਣੀ, ਕਿਉਂਕਿ ਪਹਿਲਾਂ ਜਿਵੇਂ ਤੁਸੀਂ ਦੱਸਦੇ ਰੋਟੀ ਸ਼ਾਇਦ ਉਹ ਖਾਂਦੇ ਨਹੀਂ ਹੁੰਦੇ ਸੀ? ਸਰ ਉਹਨੇ ਥੋੜ੍ਹਾ ਪੇਜੈਂਟ ਕਰਕੇ ਨਾ ਵੇਟ ਲੂਜ਼ ਕਰਨਾ ਚਾਹੁੰਦੀ ਸੀਗੀ ਨਾ, ਅਤੇ ਉਹਨੂੰ ਕਿਸੇ ਨੇ ਕਹਿ ਤਾ ਕਿ ਕਣਕ ਨਾਲ ਤੈਨੂੰ ਵੇਟ ਗੇਨ ਹੋਏਗਾ, ਔਰ ਰੋਟੀ ਤੋਂ ਬਿਨਾਂ ਤਾਂ ਪੰਜਾਬੀ ਰਹਿ ਨਹੀਂ ਸਕਦੇ। ਫਿਰ ਮੈਂ ਮੱਕੀ ਦੀ ਰੋਟੀ ਉਹਨੂੰ ਉਹਦੇ ਵਿੱਚ ਕਦੀ ਕਿਸੇ ਚੀਜ਼ ਨਾਲ, ਕਦੀ ਮੂਲੀਆਂ ਪਾ ਦਿੰਦੀ ਹਾਂ, ਕਦੀ ਆਲੂ ਪਾ ਕੇ, ਕਦੀ ਇੱਦਾਂ ਕਰਕੇ ਡਿਫਰੈਂਟ ਡਿਫਰੈਂਟ ਸਟਾਈਲ ਨਾਲ ਉਹਨੂੰ ਬਣਾਉਂਦੀ ਰਹੀ, ਔਰ ਉਹ ਹਮੇਸ਼ਾ ਖਾਂਦੀ ਸੀਗੀ, ਔਰ ਸਵੇਰ ਬਹੁਤ ਥੈਂਕ ਯੂ ਕਰਦੀ ਸੀ, ਮੰਮਾ ਬਹੁਤ ਯਮ ਬਣੀ ਹੈ, ਕਿਉਂਕਿ ਉਹ ਮੋਰਨਿੰਗ 'ਚ ਕਈ ਵਾਰੀ ਖਾਲੀ ਪੇਟ ਰਹਿੰਦੀ ਸੀਗੀ, ਮੈਂ ਉਹਨੂੰ ਆਦਤ ਪਾਤੀ ਸੀ ਰੋਟੀ ਖਾਣੀ, ਮੱਕੀ ਦੀ ਰੋਟੀ ਉਹਦੀ ਫੇਵਰੇਟ ਬਣ ਗਈ। ਹੁਣ ਘਰੇ ਆਉਣਗੇ ਜੀ, ਅਤੇ ਸਭ ਤੋਂ ਪਹਿਲਾਂ ਕਿਹੜੀ ਚੀਜ਼ ਤੁਸੀਂ ਆਪਣੇ ਹੱਥ ਨਾਲ ਬਣਾ ਕੇ ਖਵਾਓ? ਸਰ ਮੱਕੀ ਦੀ ਰੋਟੀ। ਚਮਤਕਾਰ ਹੁੰਦੇ ਨੇ ਦੇਖੋ ਆਪਣੀਆਂ ਅੱਖਾਂ ਸਾਹਮਣੇ, 3 ਘੰਟੇ 'ਚ ਹਰ ਪਰੇਸ਼ਾਨੀ ਦਾ ਹੱਲ ਪਾਓ। 7 ਇਲਮਾਂ ਦੇ ਮਾਹਿਰ ਦਿਵਾਂਸ਼ੂ ਜੋਸ਼ੀ, ਮੇਰੇ ਕੀਤੇ ਨੂੰ ਕੋਈ ਕੱਟ ਨਹੀਂ ਸਕਦਾ, ਕੱਟਣ ਵਾਲੇ ਨੂੰ ਮੂੰਹ ਮੰਗਿਆ ਇਨਾਮ। ਪਰੇਸ਼ਾਨੀ ਜਿਵੇਂ ਮਨਚਾਹਾ ਪਿਆਰ, ਪਤੀ ਪਤਨੀ ਚੰਨ ਬਣ, ਕਾਲੇ ਜਾਦੂ ਦਾ ਖਾਤਮਾ,
बीमारी दवा ना लगना, वशीकरण करवाओ, जिसनों चाहे उसनों अपने बस करो, लाटरी नंबर पाओ भावें 649 होवे जा लोटोमैक्स। धोखेबाज प्रेमी प्रेमिका सौतन दुश्मन नू अपनिया अखा सामने तड़फदा वेखो। 7082844950